ਸੁਨਾਮ ਦੇ ਪਿੰਡ ਭਗਵਾਨਪੁਰਾ ਦੇ 2 ਸਾਲ ਦੇ ਬੱਚੇ ਫਤਿਹਵੀਰ ਦੇ ਸਹੀ ਸਲਾਮਤ ਬਾਹਰ ਆਉਣ ਲਈ ਜਿੱਥੇ ਦੁਨੀਆ ਭਰ ਵਿੱਚ ਅਰਦਾਸਾਂ ਦਾ ਦੌਰ ਚੱਲ ਰਿਹਾ, ਉੱਥੇ ਸਰਕਾਰ ਅਤੇ ਪ੍ਰਸ਼ਾਸਨ ਉੱਤੇ ਢਿੱਲੀ ਕਾਰਵਾਈ ਦੇ ਦੋਸ਼ ਲੱਗ ਰਹੇ ਨੇ। ਇਸੇ ਦੌਰਾਨ ਇੱਕ ਖਬਰ ਵਾਇਰਲ ਹੋਈ ਕਿ ਚੀਨ ਵਿੱਚ ਬੋਰ ਵਿੱਚ ਡਿੱਗੇ ਬੱਚੇ ਨੂੰ 2 ਘੰਟੇ ਵਿੱਚ ਕੱਢ ਲਿਆ ਸੀ, ਜਦਕਿ 5 ਦਿਨ ਬੀਤ ਜਾਣ ਤੋਂ ਬਾਅਦ ਵੀ ਫਤਿਹਵੀਰ ਨੂੰ ਨਹੀਂ ਕੱਢਿਆ ਜਾ ਸਕਿਆ। ਆਓ ਤੁਹਾਨੂੰ ਦੱਸਦੇ ਹਾਂ ਚੀਨੀ ਬੱਚੇ ਦੇ 2 ਘੰਟੇ ਵਿੱਚ ਬਾਹਰ ਨਿਕਲਣ ਦੀ ਸੱਚਾਈ। ਪੱਛਮੀ ਚੀਨ ਦੇ ਵੇਫੈਂਗ ਇਲਾਕੇ ਵਿੱਚ 3 ਸਾਲ ਦਾ ਇਹ ਬੱਚਾ 31 ਮਾਰਚ 2016 ਨੂੰ ਬੋਰ ਵਿੱਚ ਡਿੱਗਿਆ। ਇਹ ਬੋਰ 300 ਫੁੱਟ ਡੂੰਘਾ ਅਤੇ ਸਿਰਫ 11 ਇੰਚ ਚੌੜਾ ਸੀ। ਅੱਗ ਬੁਝਾਉਣ ਵਾਲੇ 11 ਮੁਲਾਜ਼ਮਾਂ ਨੇ 2 ਘੰਟੇ ਵਿੱਚ ਉਸ ਬੱਚੇ ਨੂੰ ਬਾਹਰ ਕੱਢ ਦਿੱਤਾ ਸੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਉਹ ਚੀਨੀ ਬੱਚਾ 2 ਘੰਟੇ ਵਿੱਚ ਬਾਹਰ ਕਿਵੇਂ ਕੱਢਿਆ ਗਿਆ ਅਤੇ ਫਤਿਹਵੀਰ ਨੂੰ ਇੰਨਾ ਸਮਾਂ ਆਖਿਰ ਕਿਉਂ ਲੱਗ ਰਿਹਾ ਹੈ। ਚੀਨ ਵਾਲਾ ਬੱਚਾ ਸੀ, 3 ਸਾਲ ਦਾ ਬੱਚਾ ਸੀ, ਉਹ ਗੱਲਾਂ ਸਮਝਦਾ ਸੀ, ਜਦਕਿ ਫਤਿਹਵੀਰ 2 ਸਾਲ ਦਾ ਹੈ। ਜਿਹੜਾ ਚੀਨ ਦਾ ਬੱਚਾ ਸੀ ਉਹ 300 ਫੁੱਟ ਡੂੰਘੇ ਬੋਰਵੈਲ ਵਿੱਚ ਡਿੱਗਿਆ ਸੀ, ਜਦਕਿ ਫਤਿਹਵੀਰ ਦੇ ਬੋਰਵੈਲ ਦੀ ਡੂੰਘਾਈ 150 ਫੁੱਟ ਹੈ। ਪਰ ਚੀਨ ਦਾ ਬੱਚਾ ਧਰਤੀ ਤੋਂ ਸਤਹ ਤੋਂ 33 ਫੁੱਟ ਹੇਠਾਂ ਅਟਕਿਆ ਹੋਇਆ ਸੀ, ਜਦਕਿ ਫਤਿਹਵੀਰ ਕਰੀਬ ਕਰੀਬ 120 ਫੁੱਟ 'ਤੇ ਅਟਕਿਆ ਹੋਇਆ ਹੈ, ਫਸਿਆ ਹੋਇਆ ਹੈ। ਚੀਨ ਵਿੱਚ ਬੱਚੇ ਨੂੰ ਰੱਸੀਆਂ ਪਾ ਕੇ ਬਾਹਰ ਖਿੱਚਿਆ ਗਿਆ ਸੀ। ਫਤਿਹਵੀਰ ਨੂੰ ਬਾਹਰ ਕੱਢਣ ਲਈ NDRF ਦੀ ਟੀਮ ਨੇ ਰੱਸੀਆਂ ਪਾ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਪਰ ਚੀਨ ਦੇ ਬੋਰ ਵਿੱਚ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਸੀ, ਜਦਕਿ ਫਤਿਹਵੀਰ ਵਾਲੇ ਬੋਰ ਵਿੱਚ ਲੋਹੇ ਦੀ ਜਾਲੀਦਾਰ ਪਾਈਪ ਵਿੱਚ ਫਤਿਹਵੀਰ ਫਸਿਆ ਹੋਇਆ। ਉੱਥੇ ਬੱਚਾ ਆਪਣੀ ਮਾਂ ਦੀ ਗੱਲ ਸੁਣ ਪਾ ਰਿਹਾ ਸੀ, ਜਦਕਿ ਇੱਥੇ ਜ਼ਿਆਦਾ ਡੂੰਘਾਈ ਹੋਣ ਕਰਕੇ ਫਤਿਹਵੀਰ ਤੱਕ ਆਵਾਜ਼ ਨਹੀਂ ਪਹੁੰਚ ਸਕਦੀ ਸੀ। ਚੀਨ ਵਾਲੇ ਬੱਚੇ ਦਾ ਬੋਰ ਬਿਲਕੁਲ ਸਿੱਧਾ ਸੀ, ਜਦਕਿ ਫਤਿਹਵੀਰ ਵਾਲਾ ਬੋਰ ਜਿਹੜਾ ਹੈ ਉਹ ਟੇਢਾ ਹੈ, ਅਤੇ ਉਹਦੇ ਰਸਤੇ ਵਿੱਚ ਕਈ ਹੋਰ ਸਾਰੇ ਬੋਰ ਵੀ ਮਿਲੇ ਨੇ। ਹੁਣ ਬਚਾਅ ਮੁਹਿੰਮ ਦੌਰਾਨ ਪਹਿਲਾਂ ਥੱਲੇ ਪਾਈ ਹੋਈ ਪਾਈਪ ਮੁੜ ਗਈ ਸੀ, ਫਿਰ ਫਤਿਹਵੀਰ ਵਾਲਾ ਬੋਰ ਟੇਢਾ ਹੋਣ ਕਰਕੇ ਨਵਾਂ ਪੁੱਟਿਆ ਗਿਆ ਬੋਰ ਜ਼ਿਆਦਾ ਡੂੰਘਾ ਪੁੱਟ ਦਿੱਤਾ ਗਿਆ, ਫਿਰ ਨਵੇਂ ਬੋਰ ਤੋਂ ਫਤਿਹਵੀਰ ਵਾਲੇ ਬੋਰ ਵਿੱਚ ਜਾਣ ਲਈ ਸੁਰੰਗ ਪੁੱਟੀ ਗਈ ਤਾਂ ਰਸਤੇ ਵਿੱਚ ਕੋਈ ਹੋਰ ਬੋਰ ਆ ਗਿਆ ਅਤੇ ਖੁਦਾਈ ਦੀ ਦਿਸ਼ਾ ਭਟਕ ਗਈ। ਰੇਤੀਲੀ ਜ਼ਮੀਨ ਹੋਣ ਕਰਕੇ ਲਗਾਤਾਰ ਰੇਤਾ ਡਿੱਗਦਾ ਸੀ। ਫਤਿਹਵੀਰ ਨੂੰ ਸੁਰੱਖਿਅਤ ਬਾਹਰ ਕੱਢਣ ਲਈ ਉਸਨੂੰ ਰੋਕਣ ਵਾਸਤੇ ਕੀਤਾ ਗਿਆ ਇੰਤਜ਼ਾਮ ਲੰਬਾ ਸਮਾਂ ਲੈ ਰਿਹਾ। ਦੂਜੇ ਪਾਸੇ ਪਹਿਲੇ ਦਿਨ ਤੋਂ ਬੋਰ ਵਿੱਚ ਜਾ ਰਹੇ ਜੱਗਾ ਸਿੰਘ ਦਾ ਦਾਅਵਾ ਹੈ ਕਿ ਉਸਨੂੰ ਆਖਰੀ ਮੌਕੇ 'ਤੇ ਜਾ ਕੇ ਬੋਰ ਅੰਦਰ ਨਹੀਂ ਉਤਰਨ ਦਿੱਤਾ ਗਿਆ, ਵਰਨਾ ਫਤਿਹਵੀਰ ਤੋਂ ਥੋੜ੍ਹੀ ਜਿਹੀ ਵੀ ਫਾਸਲੇ 'ਤੇ ਸੀ। ਜੋ ਵੀ ਹੋਵੇ, ਇਸ ਦੇਰੀ ਕਰਕੇ ਫਤਿਹਵੀਰ ਦੀ ਜ਼ਿੰਦਗੀ ਧਰਤੀ ਤੋਂ 120 ਫੁੱਟ ਹੇਠਾਂ ਲਟਕੀ ਹੋਈ ਹੈ। ਸਭ ਅਰਦਾਸਾਂ ਕਰ ਰਹੇ ਨੇ ਕਿ ਇਸ ਮੁਹਿੰਮ ਨੂੰ ਜਲਦੀ ਖਤਮ ਕੀਤਾ ਜਾਵੇ ਅਤੇ ਪਰਿਵਾਰ ਸਮੇਤ ਪੂਰੀ ਦੁਨੀਆ ਦੇ ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਦੇਖੋ ਇਹ ਇੰਤਜ਼ਾਰ ਕਿੰਨਾ ਲੰਬਾ ਹੁੰਦਾ ਹੈ।